Tu te abavemos la matiza que. ਹੁਣ ਥੱਕ ਗਏ ਤਾਂ ਬਸ ਕਰਾਂ ਅਗਲਾ ਸ਼ੇਰ ਪੜਾਂ ਜੀ ਜੀ ਬਿਸਮਿਲ੍ਲਾ ਕਰਾਂ ਮੌਲਾ ਮਾਦੇ ਸਖੇ ਲਜਪਾਲ ਪੇਰੇ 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 ਮੌਲਾ ਮਾਦੇ ਸਖੇ ਕਾਬੇ ਦੀ ਛੱਤ ਤੇ ਗਾਜ਼ੀ ਸੋਹਣਾ ਅਲਮ ਸਜਾਵੇ ਕਾਬੇ ਦੀ ਛੱਤ ਤੇ ਗਾਜ਼ੀ ਦਾ ਸੋਹਣਾ ਅਲਮ ਸਜਾਵੇ ਕਾਬੇ ਦੀ ਛੱਤ ਤੇ ਗਾਜ਼ੀ ਦਾ ਸੋਹਣਾ ਅਲਮ ਸਜਾਵੇ ਮੋਜਾ ਸਾ ਕੋ ਮਾਰ ਮੁਕਾ ਬਸੁਣ ਮੌਲਾ ਆਵੇ ਮੌਲਾ ਮਾਦੇ ਸਖੇ ਲਜਪਾਲ ਪੇਰੇ ਮੌਲਾ ਮਾਦੇ ਸਖੇ ਲਜਪਾਲ ਪੇਰੇ ਮੌਲਾ ਮਾਦੇ ਬਸ ਭਾਈ ਆਖਰੀ ਸ਼ੇਰ ਲਜਪਾਲ ਪੇਰੇ ਮੌਲਾ ਮਾਦੇ ਸਖੇ ਦਿਲ ਦਾ ਮਾਲਕ ਸਾਡੇ ਦਿਲ ਦੀ ਪੂਰੀ ਹੋਵੇ ਆਸੇ ਦਿਲ ਦਾ ਮਾਲਕ ਸਾਡੇ ਦਿਲ ਦੀ ਪੂਰੀ ਹੋਵੇ ਆਸੇ ਦਿਲ ਦਾ ਮਾਲਕ ਸਾਡੇ ਦਿਲ ਦੀ ਪੂਰੀ ਹੋਵੇ ਆਸੇ ਤੇਰਾ ਪਾਕ ਜ਼ਹੂਰ ਤੇ ਤੇਰੇ ਨਾਲ ਹੋਵੇ ਆ ਬਸੇ ਮੌਲਾ ਲਜਪਾਲ ਹਾਂ ਉਹ ਮੈਂ ਪੜ੍ਹਦਾ ਪੜ੍ਹਦਾ ਆ ਇਹਨੇ ਥੋੜ੍ਹਾ ਜਿਹਾ ਉੱਚਾ ਕੀਤਾ ਤੁਹਾਡੇ ਵਾਸਤੇ ਬਾਬਾ ਨਾ ਕਰ ਲੱਖ ਵਾਰੀ ਪੜਾ ਡਿੱਠਾ ਮੂਹਦੇ ਬਾਰ ਬਿਆ ਨੂੰ ਆ ਲਾਂਦਾ ਤਾਏ ਭੇਣੀ ਮਣ ਦਾਰੀ
ਕਾਇਆਨ ਦੀ ਮਾਤੇ ਉਦਾਂ ਹੀ ਬਾਦ ਵਾਸਦੇ ਜਾਉਣ ਦੀ ਅਮੜੀ ਬਨ ਮੋਈ ਹੈ ਸ਼ਾਮ ਦੇ ਬੜਾ ਔਖਾ ਅੱਬਾਸ ਦੀ ਲਾਸ਼ ਤੇ ਸਰ ਚਾ ਕੇ ਜੋਲੀ ਚ ਪਾ ਗਿਆ ਤਾਂ ਮੈਂ ਡੋਡੇ ਮੈਂ ਕਿਹਾ ਗਰੀਬ ਅੱਬਾਸ ਰੋ ਗਿਆ ਤਾਂ ਸਰਦਾਰ ਮੇਰੀਆਂ ਅੱਖਾਂ ਸਾਫ ਕਰ ਮੈਂ ਵੇਖਾਂ ਗਰੀਬ ਕਿਵੇਂ ਆਉਂਦੇ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਅੱਲਾ ਜਾਣਾ ਸ਼ਬੀਰ ਅੱਖਾਂ ਸਾਫ ਕੀਤੀਆਂ ਸਰਦਾਰ ਦੇ ਚਿਹਰੇ ਤੇ ਦੀਦ ਪਈ ਰਾਜ ਰੋਨਾ ਤੇ ਰੋ ਗਿਆ ਦਾ ਸਰਦਾਰ ਮੇਰੇ ਮੂੰਹ ਤੇ ਖਾ ਕੇ ਮੇਰੇ ਸਰ ਚ ਖਾ ਕੇ ਮੈਂ ਤਾਂ ਘੋੜੇ ਤੂੰ ਜਣਿਆ ਇਹ ਦੱਸਾ ਤੇਰੇ ਮੂੰਹ ਤੇ ਧੂੜ ਕਿਉਂ ਹੈ ਸ਼ਬੀਰੋ ਕਿਆ ਦਾ ਅੱਬਾਸ ਤੂੰ ਇੱਕ ਦਫਾ ਜਣਿਆ ਮੈਂ ਖੈਮਿਆਂ ਤੂੰ ਲੈ ਕੇ ਤੇਰੀ ਲਾਸ਼ ਤਾਈ ਜਣਦਾ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਰਜ ਰੁਨਾ ਸ਼ਬੀਰ ਤੇ ਰੋ ਕਿਆ ਦਾ ਅੱਬਾਸ ਕਈ ਹਸਰਾ ਤੋਂ ਵੀ ਤਗਰੀਬ ਹਾਜ਼ਰ ਹੈ ਆਦਾ ਉਹ ਰਸਨਾ ਜਗਾ ਹੀ ਨਹੀਂ ਨਾਰਾਜ਼ ਨਾ ਹੋਵੇ ਤੇ ਇੱਕ ਵਾਰੀ ਪੈਰੋਂ ਨਾ ਲੈਣ ਲਹਾ ਸੈਦਾ ਦਾ ਨ ਲੈਣ ਕਿਉਂ ਲਾਵਾਂ ਰੋ ਗਿਆ ਤਾਂ ਮੇਰੀ ਛੇਕੜੀ ਹਸਰਤ ਦੇ ਮੈਂ ਤੇਰੇ ਕਦਮਾਂ 'ਚ ਬੋਸਾ ਦੇਵਾਂ ਸ਼ਬੀਰ ਰੋ ਗਿਆ ਤਾਂ ਮੇਰੇ ਹੱਥ ਜੁੰਮਿਆ ਮੂੰਹ ਜੁੰਮਿਆ ਤਾਂ ਉੱਥੇ ਕਿਵੇਂ ਜੁੰਮਾਂ ਜਿੱਥੇ ਤੈਨੂੰ ਬਹਿਣਾ ਚੁੰਮਦੀਆਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਉਹ ਉੱਥੇ ਕਿਵੇਂ ਬੋਸ ਦੇਵਾਂ ਜਿੱਥੇ ਤੈਨੂੰ ਵਾਲੀਆਂ ਬੋਸ ਦਿੰਦੀਆਂ ਅੱਲਾ ਜਾਣਨਾ ਰਜ ਰੁਨਾ ਅੱਬਾਸ ਰੋ ਗਿਆ ਦਾ ਸਰਦਾਰ ਤੁਹਾਡੀ ਕਈ ਹਸਰਤ ਹੋਵੇ ਤਾਂ ਨੌਕਰ ਹਾਜ਼ਰ ਹੈ ਸ਼ਬੀਰਾ ਦਾ ਹੋਰ ਤਾਂ ਹਸਰਤ ਕਈ ਨਹੀਂ ਮੇਰੀ ਹਸਰਤ ਜਾਣਦਾ ਕਈ ਹੋਣ ਦੀ ਤਾਂ ਨਹੀਂ ਅਦੇ ਵਾਲੀ ਦੱਸਾਂ ਤਾਂ ਸਹੀ ਰੋ ਗਿਆ ਤੇ ਮੇਰੀ ਹਸਰਤ ਹੀ ਹੈ ਮੈਨੂੰ ਵੀਰਾ ਸੜ ਜਾ ਅੱਲਾ ਜਾਣ ਗਾਜ਼ੀ ਰੋ ਗਿਆ ਦਾ ਸਰਦਾਰੀ ਆ ਗੱਲ ਮਨਮਾਣੀ ਆਇਆ ਤਾਂ ਮਦੀਨੇ ਦੱਸਿਆ ਮੰਮਾ ਤੂੰ ਪੁੱਛਿਆ ਵਾ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਅੱਲਾ ਜਾਣਾ ਮੰਮਾ ਤੂੰ ਪੁੱਛਿਆ ਵਾ ਰਾਜ ਰੁਨਾ ਸ਼ਬੀਰ ਰੋ ਗਿਆ ਦਾ ਰੁਆ ਨਹੀਂ ਮੇਰੀ ਅਗਲੀਂ ਦੇ ਦਰਮਿਆਨ ਵੇਖ ਵਾ ਮੰਨੇ ਸ਼ਾਹ ਜੀ ਅਗਾਜ਼ੀ ਨੇ ਡਿੱਠਾ ਏ ਬਤੂਲ ਦੀ ਹਵੇਲੀ ਏ ਦੋ ਮਸਤੂਰ ਸ਼ਾਹ ਜੀ ਇੱਕ ਮਤੂ ਇੱਕ ਮਸਲੇ ਤੇ ਬੈਠੀ ਏ ਇੱਕ ਮਿੱਟੀ ਤੇ ਬੈਠੀ ਏ ਗਾਜ਼ੀ ਰੋ ਗਿਆ ਦਾ ਸਰਦਾਰ ਕੌਣ ਮਸਤੂਰ ਹਨ ਸ਼ਬੀਰਾ ਦਾ ਜਿਹੜੀ ਮਸਲੇ ਤੇ ਬੈਠੀ ਏ ਤੇਰੀ ਮਾਂ ਏ ਜਿਹੜੀ ਮਿੱਟੀ ਤੇ ਬੈਠੀ ਏ ਮੇਰੀ ਮਾਂ ਏ ਤੇਰੀ ਮਾਂ ਨੂੰ ਰੋ ਰੋ ਗਿਆ ਦੀ ਬੈਠੀ ਏ ਆਪਣੇ ਪੁੱਤ ਨੂੰ ਆਖ ਮੇਰੇ ਪੁੱਤ ਨੂੰ ਫਿਰਾ ਦੇ ਅੱਕਨ ਮਾਰ ਗਿਆ ਦਾਇਆ ਮੈਂ ਡਕੈਨੂੰ ਕੁਛ ਨਾ ਖਾਣਾ ਲਾ ਆਇਆ ਮੇਰਾ ਪੁੱਤਰ ਮਾਇਆ ਫਿਰਾ ਅੱਲਾ ਅੱਲਾ ਨਤੁੱਲਾ ਕੌਮ ਜ਼ਾਲਮੀਨ بسم اللہ الرحمن الرحیم اللہم کن ولیک الحجۃ بن الحسن صلواتک علیہ وعلی آبائی فی ہذہ الساعۃ وفی کل ساعۃ من ساعۃ اللیل والنہار ولیا وحافظا وقائدا وناصرا ودلیلا عینا نتا تسکنہ ارزاک کتوا وتمتعہ فی طویلا واجل فرج آل محمد یا رب محمد وال محمد اللہم صلی علی محمد وال محمد ਮੇਰੇ ਖਾਲਕ ਓ ਮਾਲਿਕ ਜਿਤਨੇ ਮੋਮਿਨ ਮੋਮਨਾਤ ਤੁਰ ਕੈਣ ਦਾ ਤੁਰ ਰਾਇਆ ਮਨਜ਼ੂਰ ਫਰਮਾ ਮੇਰੇ ਖਾਲਕ ਓ ਮਾਲਿਕ ਜੋ ਮੋਮਨ ਬਿਮਾਰ ਨੇ ਬਿਮਾਰ ਕਰਬਲਾ ਦਾ ਸਦਕਾ ਉਹਨਾਂ ਨੂੰ ਸਿਹਤ ਕਾਮਲਾ ਸ਼ਿਫਾ ਅਤਾ ਫਰਮਾ ਮੇਰੇ ਖਾਲਕ ਓ ਮਾਲਿਕ ਜੋ ਮੋਮਨ ਬੇ ਔਲਾਦ ਨੂੰ ਸਦਕਾ ਸਹਿਣ ਦੀ ਉਜੜੀ ਝੋਲੀ ਦਾ ਉਹਨਾਂ ਨੂੰ ਔਲਾਦ ਨਰੀ ਨਾ ਅਤਾ ਫਰਮਾ ਮੇਰੇ ਖਾਲਕ ਓ ਮਾਲਿਕ ਇਮਾਮ ਜ਼ੈਨੁਲ ਆਬਦੀਨ ਦੇ ਸਫਰਾਂ ਦਾ ਵਾਸਤਾ ਤਕਲੀਫਾਂ ਦਾ ਵਾਸਤਾ ਹੈ ਭਾਈ ਪੋਮੀ ਨਸੀਹਤ ਦੇ ਇਮਾਮ ਹੁਸੈਨ ਦੀ ਅਜ਼ਮਤ ਦਾ ਸਦਕਾ ਇਮਾਮ ਹੁਸੈਨ ਦੇ ਸੋਹਣੇ ਪੁੱਤਰ ਅਲੀ ਅਕਬਰ ਦਾ ਵਾਸਤਾ ਇਹਦੇ ਬੇਟੇ ਨੂੰ ਸਹੀ ਅਤੇ ਕਾਮਲਾ ਸ਼ਿਫਾ ਅਤਾ ਫਰਮਾ ਮੇਰਾ ਖਾਲਕ ਓ ਮਾਲਿਕ ਇਹਦੇ ਭਾਈਆਂ ਨੂੰ ਤਾਂ ਕਿਆਮਾ ਦਾ ਆਬਾਦ ਸ਼ਾਦ ਰੱਖ ਇਹਨਾਂ ਦੇ ਭਾਈਆਂ ਨੂੰ ਹਰ ਤਕਲੀਫ ਪਰੇਸ਼ਾਨੀ ਤੋਂ ਮਹਿਫੂਜ਼ ਫਰਮਾ ਮੇਰਾ ਮੌਲਾ ਇਸ ਦੇ ਬਦਲੇ ਇਹਨਾਂ ਨੂੰ ਵਸੀ ਰਿਜ਼ਕ ਅਤਾ ਫਰਮਾ ਇਤਨਾ ਰਿਜ਼ਕ ਦੇ ਤੇਰੇ ਹੁਸੈਨ 'ਤੇ ਜ਼ਿਆਦਾ ਖਰਚ ਕਰਨ
میرے خالق و مالک, میرا خالق و مالک, میرا پالنے والا, یہ پورا خاندان اپنے بھائیں بھراواں نال امام حسین دے صدقے آباد و شاد رہن. جڑے دنیا تو ٹر گئے میرا مولا, اس مجلس دا ثواب, خرچ خرجات دا ثواب, انہاں دے روح نوں بذریعہ امام زمانہ ثواب پہنچ. امام حسین دے صدقے اللہ انہاں دے درجات بلند فرما. امام حسین دے صدقے انہاں دے صغیرہ کبیرہ گناہ معاف فرما. میرے خالق و مالک امام حسین دی عظمت دا واسطے, پاک حسین دے خالی ولن دے واسطے, بھائی پومن دا کزن راہب حسین, میرا مولا دی نیک آرزو نیک تمنا اپنی بارگاہ قبول فرماوے. میرا مولا امام حسین دے صدقے اودی زندگی دراز فرماوے. میرے خالق و مالک آل محمد دی عظمت دا واسطے, جنہیں جنہیں مومنہ سارے ذمے دعائیں لائی ہوئی ہیں, امام حسین دے صدقے منظور فرما. میرا خالق و مالک امام حسین دے سونے پتران دا صدقہ, بھائی دی بچی بیمار ہے, میرا مولا نصیحت کامل شفا عطا فرما. جن مومنہ میرے ذمے دعائیں لائی ہوئی ہیں, امام حسین دے صدقے اپنی بارگاہ وچ منظور فرما. ملان غلام حسین میرا مولا صحت کامل شفا عطا فرما. میرا مولا امام حسین دی عظمت دے واسطے, پاک حسین دی اجڑی ہوئی جھولی دے واسطے, ان سرمادی نو حیاتیاں والا بیٹا عطا فرما. تمام نیک دعائیں منظور فرما. میرا مولا امام حسین دی عظمت دے واسطہ میرے بھائی نزادار باٹ صاحب اور نالو دے بھائی, مولا انہاں نو حیاتیاں والا بیٹا عطا فرما. میرا خالق و مالک تمام نیک دعائیں منظور فرما. میں حقیر دی نوکری منظور فرما. ساری پہلی تو آخری بہت بڑی دعا ہے سارے بارے میں امام زمانہ دل ظہور فرما. اللہم صلی علی محمد و آل محمد.